परसनल कार दे विच मैनूं बिठा के ते बड़ी दुर्दशा नाल कार दी खेतां दे विचों दी कार नूं भजा के ते नशहरे चौंकी लै गए जी। उत्थे फिजिकली टॉर्चर तां घट कीता है बट मैंटली टॉर्चर बहुत किया कि अपने फैमिली नूं कहे उत्थों बाहर आ जाए, अपने बच्चों कहे उत्थे बाहर आ जाए, नहीं तो अं तेरे उत्ते चार्ज क्रिमिनल चार्ज लावांगे ते 307 कर देंगे, कोई नशे के चार्ज मेरे ते कर देंगे। तो तुहानूं पता ही है जी पुलिस नाल रली हुई है सारी उन्होंने जी। तो 5 दिन तक मैनूं बहुत हैवीली मैंटली टॉर्चर करते रहे। CCTV फुटेज के पता लगा है कि कब्जाधारी उन्ने नहीं जिन्नी पुलिस पार्टी आई है ना। गुरुद्वारा श्री पाठ साहिब जी की पावन पवित्र सेवा जो बाबा जी दे आग्या तो बाहर रहण वाले जेडे लोग ने जो बाबा जी दी आग्या तो बाहर सन उन्हां नूं इस सेवा दी ड्यूटी तो पासे करके महापुरखां ने उन्हां नूं ड्यूटी तो पासे कीता है। जिहड़े कहिंदे ने कि गुरुद्वारा पाठ साहिब ते कब्जा कर लिया, सन्मानयोग संगत जी कब्जा कोई किसी ने नहीं किया, ये जथेबंदी का पड़ा है, जथेबंदी का आपका पहरा है, किसी नूं कोई पासे नहीं किया। जिहड़े गुरु की मर्यादा तो पासे रहने वाले ते महापुरखां दी आग्या तो पासे बाहर चलन वाले जिहड़े लोग ने उन्हां नूं सेवा की ड्यूटी तो पासे किया है। हाईकोर्ट तो गुरु घर लई पैरामिलिट्री फोर्स की मंग कर रहा है व्यक्ति बाबा नरवीर सिंह है जो तरन तरन का है, क्योंकि बाबा नरवीर सिंह के इल्जाम ने कि 16 अक्टूबर रात 2:30 बजे बाबा प्रेम सिंह ने कुछ हथियारबंद लोगों से पुलिस की मदद नाल गुरुद्वारे विच दाखिल हो उसे कब्जा कर लिया, जिसदियां तस्वीरां CCTV विच कैद ने। बाबा गुरबचन सिंह जी नाल मैं सेवा करदा जी। गुरद्वारा पाठ साहिब विखे मेरी ड्यूटी सी जी, तो उस गुरद्वारा पाठ साहिब का जो कि पिछले दिनों तो आप जी को पता है उस दे संबंध दे विच प्रेस कॉन्फ्रेंस हो रही जी। अज की मामला है बाबा जी पाठ साहिब गुरद्वारे, जितना कि तुहानूं सारयां नूं पता जी गुरद्वारा पाठ साहिब एक विश्व दे विच इतिहासक महत्ता रखने वाला स्थान है जी, जिथों की कि सेवा बहुत लंबे समय तो बाबा दया सिंह जी करवा रहे थे। अपने जीवन काल के अंदर ही उन्होंने सन 1998 तो जहदर सरूप सिंह ड्यूटी लाई, तो उदों तो ही बाबा गुरबचन सिंह जी ड्यूटी लाती, उतों जो भी इतने बनना बना जो भी इतने कुछ भी होंगे तो बाबा गुरबचन सिंह जी देख रेख हेठ हों। 2019 तक जहदर सरूप सिंह जी इतने बखूबी सेवा निभा रहे थे बाबा गुरबचन सिंह जी हुक्म अनुसार, तो उस तो बाद 2019 तो बाद बाबा जी ने मेरी ड्यूटी इतने लगा दी जी कि जो भी बाबा जी के हुक्म होंगे उन्होंने मुताबिक जिस तरह भी संगत की सेवा हो सके इलाके की सेवा हो सके वास्ते मैं इतने सेवा निभा रहा जी। तो 16 अक्टूबर की रात में जी तकरीबन समा 2:30 बजे रात को मैनू पुलिस ने आके मेरा दरवाज़ा खटखटाया जी, तो जबरी मैनू चुके लै गए जी। 30-40 जने पुलिस वाले सीगे, DSP कुलजिंदर सिंह, SHO लखमीर सिंह, SHO भुपिंदर कौर, तो मैनू जबरी मैनू तो पता भी नहीं लगा कि होया जी। तो जबरी मैनू चुक के तो अज्ञात थान के उत्ते लै गए जी, जिथे मैनू बाद पता लगा मैनू कित्थे कित्थे रखिया गया जी। थले आके मैनू पता लगा जी थले क्रिमिनल सीगे काफ़ी जी, आर्मड क्रिमिनल सीगे नाल, जो कि हुण मैनू CCTV मेरे ऑनलाइन चलते सारे कैमरे जी उन्होंने फुटेज तुहानू असीं दे देंगे जिहदे विच सारे ही क्रिमिनल्स जिहड़े कब्जाधारी जिन्हां नूं आपां कह सकदे हां, उदों तक तो मैनू पता लगा की होया जी। उस तो बाद पता लगा जी कि इह कब्जाधारियां दी साजिश पिछे दे किहदी साजिश है जी। कब्जाधारी किहड़े हैगे जी? कुछ आइडेंटीफाई कीते ने जी, उह तुहानू दस देंगे जी, तो बाकी कुछ आइडेंटीफाई नहीं कर सकते। ये तो तुसीं पुलिस को बेहतर पूछ सकते जी। मेन प्रेम सिंह अगवाई कर रहा है जी कब्जाधारियों की, पर उसकी भी अगवाई DSP कुलजिंदर सिंह कर रहा है क्योंकि कब्जाधारी तो थोड़े लगते। CCTV फुटेज के जो पता लगा है कि कब्जाधारी उन्ने नहीं जिन्नी पुलिस पार्टी आई है नाल जी। DSP कुलजिंदर सिंह अगवाई कर रहा सारी टीम की जी, तो पिछे 2-3 SHO ने, तो पूरी सब डिविजन की फोर्स है नाल जी। मैं मानयोग हाईकोर्ट के पहला तो पता नहीं लग रहा जी मेरे परिवार वालों बाबा जी उन्होंने कि मैं कितने हाँ, तो उन्होंने मानयोग हाईकोर्ट के अंदर हेवियस कारपस पा के
तो वारंट अफसर इशू करके तो फिर मैंने लोकेट किया जी। फिर पता लगा कि मेरे तो 157 की इन्होंने जी, जिद अंदर मैंने इन्होंने नजायज़ हिरासत के रख्या 5 दिन वास्ते जी। तो बुधवार मेरी जमानत हुई जी 20 तरीक न, उस तो बाद मैं केस फाइल किया जी, एक रिट पटीशन दायर की जी मानयोग हाई कोर्ट के अंदर, जिद के मैं पार्टी बनाया जी यूनियन ऑफ इंडिया, स्टेट ऑफ पंजाब, डायरैक्टर जनरल ऑफ पुलिस पंजाब, सीनियर सुपरिटेंडेंट ऑफ पुलिस तरन तारण, सेंट्रल ब्यूरो फॉर इन्वैसटीगेशन कुलजिंदर सिंह डी एस पी, लखमीर सिंह SHO ते भुपिंदर कौर SHO जी। कोर्ट ने ऑर्डर दिता है जी कि 10 दिन के जवाब देंगे जी। HS ग्रेवाल पेश हुए हैं जी, एडिशनल जनरल एडवोकेट हरियाणा पंजाब हरियाणा हाई कोर्ट, उन्होंने 2, 3 ते 4 नंबर रिस्पोंडेंट के बिहाफ के उत्ते उन्होंने एक्सैप्ट किया जी। तो इंश्योर किया कि अंदर जो मेरे परिवार मैंबर जे गुरद्वारा साहब के हेड ग्रंथी साहब के सेवादार साहब जे अंदर बंद ने बंधक बनाया हुआ जिन्होंने, उन्होंने इंश्योर किया कि उन्होंने बेसिक सहूलत मुहैया कराई जाएगी, क्योंकि जिम्मे हाँ उन्होंने गल होंगी उन्होंने बिजली तो पानी तो खाना सब कुछ बंद किया हो जी, जो उन्होंने कोल उ अंदर हैगा मुढ़लिया सहूलत जिन्ना का आदमी के घर के अंदर होंगे वह गुजारा कर रहे हैं एक टाइम रोटी खा के जी। बहुत थोड़े परिवार के मेरी धर्मपत्नी है जी मनदीप कौर, एक मेरा बेटा है जी 9 साल का जरनैल सिंह, दूजा बेटा मेरा छोटा 3 साल का बेटा है जी, वह भी उत्थे अंदर बंद है जी। उदन का किस तरह की कानूनी कार्रवाई की तुम मांग करते जी, जेकर कानूनी कार्रवाई नहीं होंगी तो इंसाफ नहीं मिलता तो तुम अपने नाल के साथियों समेत जिन्हें भी थोड़े नाल खड़े किस तरह का प्रशासन का विरोध कर सकते जी, किस तरह का होर थोड़े वालों संघर्ष वेखन मिल सकता जी। असी शुरू तो बाबा जी के नाल रह के ही सीखा जी, कानून के दायरे के अंदर रह के काम करना ही पसंद करते हैं, जिहड़ा भी काम होंगे अं कानून के न्याय के दायरे के अंदर रह के न्याय पसंद व्यक्ति हैं जी। असी तो असं तो कानून के दायरे रहना पसंद करते हैं, ता ही अं कोई योजी हर गलत हरकत कर ना करते हुए अं मानयोग हाई कोर्ट के अपील की है जी, क्योंकि पुलिस प्रशासन तरन तारण पुलिस तो जिद को एक आम आदमी जिद को पहली फरियाद लैके जाता पुलिस होंगी जी, लोकल पुलिस होंगी है जी, वो तो नाल रली जी, वो तो कब्जा धारका नाल रली है जी। तो सो असी मानयोग हाई कोर्ट में यही बेनती की है कोई भी पैरामिलिट्री फोर्स डिप्लॉय करके कोई भी सेंट्रल एजेंसी ला के कि इन्हों फ्लश आउट किया जाए, जैसे ड्रेडेड क्रिमिनल्स अंदर एंटर हुए हैं तो सानू मुड़ बहाली अं सेवा कर सकी जाके महाराज के को माफ़ी मंग सकी जाचना कर सकी संगत की सेवा कर सकी तो अपने परिवार को मिल सकी जी। जो पुलिस लैके गई कुटमार की दो 2:30 बजे मैंने चुकया जी, 1 घंटा ना पट्टी सिटी थाने रखिया जी, उस तो बाद मैंने कैरों चौंकी लै गए जी, 4 बजे उत्थे पता नहीं की इंसीडेंट होया जी, तो एक 3 जने 4 जने पुलिस वाले आए परसनल कार दे विच मैंने बिठा के, तो बड़ी दुर्दशा नाल कार दी खेतां दे विचों दी कार नूं भजा के ते नशहरे चौंकी लै गए जी। तो उत्थे फिजिकली टॉर्चर तो घट किया बट मैंटली टॉर्चर बहुत किया कि अपने फैमिली कह उतों बहर आ जाए, अपने बच्चों कह उ बहर आ जाए, नहीं तो अं तेरे के उत्ते चार्ज क्रिमिनल चार्ज लावे तो 307 कर देंगे, कोई नशे के चार्ज मेरे कर देंगे, तो तुम पता ही है जी पुलिस नाल रली हुई है सारी उन्होंने जी। तो 5 दिन तक मैं बहुत हैवीली मैंटली टॉर्चर करते रहे जी। बिल्कुल जी, पुलिस उन्होंने मदद उत्तर कर रही है जी, अब भी उन्होंने कब्जाधारियों हाथ मिला के उन्होंने प्रोटैक्शन दे रही है उत्थे जी। उन्होंने हालात तुम आप ही सोच सकते जी कि 13 दिन तो छोटा बच्चा 3 साल का बच्चा तो 13 दिन तो सारे सेवादार अंदर जिन्हें कि मुढ़लिया सहूलत तो छोड़ो हवा पानी तो वांझे ने जी, सूरज पानी तो वांझे ने जी, अंदर तड़े हुए हैं, तो तुम आपे देखो की हालात उन्होंने हो सकती है जी। तो मुढ़लिया सहूलत तो पुलिस रोक रही उन्होंने को दुध पानी जान तो रोक रहे हैं जी, कोई चीज़ मुहैया नहीं उन्होंने होने दी जा रही, जो कोई रैलेटिव भी देने जाता है जो भी कोशिश की पहुँचा की तो अगों रोकया जाता है जी। जिन्होंने गुरुद्वारा बाबा भट्ट साहब से कब्जा किया कि आइडेंटीफाई होए कौन लोग ने क्रिमिनल लोग ने पर्चे दर्ज है उन्होंने बच्चे बिल्कुल जी, विचों 20-25 जने जो CCTV फुटेज आई वे आइडेंटीफाई होंगे ने जी, जिड़े कि ऑलरेडी जो आप ऑनलाइन अजकल तो सारे कुछ अवेलेबल है जी, उन्होंने काफ़ी लोगों के उत्ते 307 के 387B के परचे ने, होर भी वक् वक् तरह अणमनुखी गतिविधियों के परचे दर्ज ने इन्होंने सारे उत्ते जी, तो नजायज़ हथियार समेत अंदर आए। थानू रिट पटीशन मिल जाएगा जी सारे का जी, प्रेम सिंह है जी मेन उन्होंने अगवाई कर रहा जी, कोई होर है बंद नाम है सारे पटीशन प्रताप सिंह है जी कोटबुडे तो जी, निर्मल सिंह है जी सुर सिंह तो जी, इस तरह कोई हरजीत सिंह करके बलेर तो जी, ज कोई होर गुरजंट सिंह जंटू सारे क्रिमिनल बंदे ने जी, अं परचे डिटेल नाल दिते जी बकायदा परचे, इन्हों किसी की जमानत नहीं हैगी जी, ये बिना जमानत तो पुलिस की मदद नाल चोरी के हथियार नाल चोरी दियां गड्डियां नाल गुरद्वारा एंटर होए ने।
ਜਿਵੇਂ ਤੁਹਾਨੂੰ ਪਤਾ ਇਤਿਹਾਸਿਕ ਮਹੱਤਤਾ ਵਾਲਾ ਸਥਾਨ ਸੀਗਾ ਜੀ, ਪੱਟੀ ਦਾ ਇਲਾਕੇ ਦਾ ਕੇਂਦਰੀ ਸਥਾਨ ਸੀਗਾ, ਪੈਸੇ ਦੀ ਆਵਾਜਾਈ ਤਾਂ ਇੱਥੇ ਹੈ ਸੀ ਜੀ, ਅਤੇ ਉੱਤੋਂ ਮੇਲਾ ਮਨਾਇਆ ਬਾਬਾ ਜੀ ਨੇ ਹੁਣੇ ਥੋੜ੍ਹੇ ਦਿਨ ਪਹਿਲਾਂ ਜੀ, ਅਤੇ ਕਾਫੀ ਦੇਣਦਾਰੀਆਂ ਸੀ ਪੱਟੀ ਦੀਆਂ, ਜਿੱਥੋਂ ਵੀ ਪੈਸਾ ਬਾਬਾ ਜੀ ਨੇ ਬੈਂਕ 'ਚੋਂ ਕਢਵਾ ਕੇ ਲਿਆਉਂਦਾ ਸੀ ਕਿ ਸਾਰੇ ਲੋਕਾਂ ਦਾ ਦਿੱਤਾ ਜਾ ਸਕੇ, ਕਰਿਆਨੇ ਵਾਲੇ, ਟੈਂਟ ਵਾਲੇ, ਫੁੱਲਾਂ ਵਾਲੇ, ਅਤੇ ਸਾਰਾ ਪੈਸਾ ਪਿਆ ਸੀ ਬਾਬਾ ਜੀ ਨੇ ਨੈਕਸਟ ਡੇ ਆ ਕੇ ਸੰਗਰਾਂਦ 'ਤੇ ਹੁੰਦਾ ਕਿ ਸੰਗਰਾਂਦ 'ਤੇ ਪੇਅਆਊਟ ਕਰਦੇ ਨੇ ਬਾਬਾ ਜੀ ਸਾਰਾ, ਅਤੇ ਕੋਈ ਤਕਰੀਬਨ 10 ਕੁ ਲੱਖ ਰੁਪਇਆ ਵਾਰੀ ਦੇ ਵਿੱਚ ਬਾਬਾ ਜੀ ਦੇ ਵਾਰੀ 'ਤੇ 1.5 ਲੱਖ ਰੁਪਇਆ ਸਾਡੇ ਆਫਿਸ ਦੇ ਵਿੱਚ, ਜਿਵੇਂ ਆਨੰਦ ਕਾਰਜ ਹੁੰਦੇ ਨੇ, ਅਖੰਡ ਪਾਠ ਸਾਹਿਬ ਹੁੰਦੇ ਨੇ, ਅਤੇ ਜਿਹੜਾ ਵੀ ਸਾਡਾ ਉੱਥੇ ਰਿਕਾਰਡ ਸੀਗਾ, ਜਿਵੇਂ ਕਿ ਤੁਹਾਨੂੰ ਪਤਾ ਇਲਾਕੇ ਦੇ ਵਿੱਚ ਜਿੰਨੇ ਵੀ ਆਨੰਦ ਕਾਰਜ ਹੁੰਦੇ ਨੇ ਗੁਰਦੁਆਰਾ ਸਾਹਿਬ ਵਿਖੇ, ਅਤੇ ਉਹ ਸਾਰਾ ਰਿਕਾਰਡ ਇਹਨਾਂ ਕ੍ਰਿਮੀਨਲਸ ਨੇ ਫਲੈਸ਼ ਆਊਟ ਕਰ ਦਿੱਤਾ ਜੀ, ਉੱਥੋਂ ਸਾਰਾ ਖਰਾਬ ਕਰਦਾ ਹੈ। ਹੁਣ ਲੋਕਾਂ ਨੂੰ ਬਹੁਤ ਦਿੱਕਤ ਆਏਗੀ ਆਨੰਦ ਕਾਰਜ ਦੇ ਸਰਟੀਫਿਕੇਟ ਬਣਵਾਉਣ ਲਈ, ਜਾਂ ਪੁਰਾਣਾ ਜਿੰਨਾ ਵੀ ਰਿਕਾਰਡ ਉੱਥੇ ਮੇਨਟੇਨ ਕੀਤਾ ਗਿਆ ਸੀ ਪਿਛਲੇ 4-5 ਸਾਲ ਤੋਂ, ਉਹ ਸਾਰਾ ਇਹਨਾਂ ਨੇ ਤੋੜ ਭੰਨ ਦਿੱਤਾ ਜੀ। ਜਿਹੜੀ ਕਹਿੰਦੇ ਬੇਅਦਬੀ ਹੋਈ ਅੰਦਰ, ਉਹਦੇ ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੇਅਦਬੀ ਦੇ ਵਿੱਚ ਵੇਖੋ ਜੀ, ਜੋ CCTV ਫੁਟੇਜ ਆਉਂਦੀ ਉਹਦੇ ਵਿੱਚ ਤਾਂ ਇੱਕ ਤਾਂ ਪੁਲਿਸ ਪ੍ਰਕਰਮਾਂ ਦੇ ਵਿੱਚ ਜੋੜੇ ਲੈ ਕੇ ਫਿਰ ਰਹੀ ਹੈ ਜੀ, ਕਿਉਂਕਿ ਇਹਨਾਂ ਕ੍ਰਿਮੀਨਲਸ ਨੇ ਅੰਦਰ ਵੜਦਿਆਂ ਸਰ ਗੁਰਦੁਆਰਾ ਸਾਹਿਬ ਦੇ ਕੈਮਰੇ ਤੋੜ ਦਿੱਤੇ ਜੀ, ਅੰਦਰ ਵਾਲੇ, ਕਿ ਇਹਨਾਂ ਨੂੰ ਸ਼ਾਇਦ ਲਿਖਿਆ ਸੀਗਾ ਇਕੱਲੇ ਦਰਬਾਰ ਦੇ ਅੰਦਰ ਹੀ ਕੈਮਰੇ ਹੋਣਗੇ, ਉਹਨਾਂ ਦੀਆਂ ਤਾਰਾਂ ਲਾ ਦਿੱਤੀਆਂ ਜੀ, ਅਤੇ ਸਾਡੇ ਗ੍ਰੰਥੀ ਸਿੰਘ ਦੱਸਦੇ ਨੇ ਕਿ ਧੂ ਧੂ ਕੇ ਉਹਨਾਂ ਨੂੰ ਥੱਲੇ ਸੁੱਟਿਆ ਜੀ, ਚੱਲਦੇ ਹੋਏ ਅਖੰਡ ਪਾਠ ਸੰਗਰਾਂਦ ਦੇ ਅਖੰਡ ਪਾਠ ਸਾਹਿਬ ਚੱਲ ਰਹੇ ਸੀਗੇ, ਅਤੇ ਧੂ ਧੂ ਕੇ ਉਹਨਾਂ ਥੱਲੇ ਸੁੱਟਿਆ ਜੀ, ਮਾਰਕਟਾਈ ਕੀਤੀ, ਉਹਨਾਂ ਨੂੰ ਅੰਦਰ ਬੰਦ ਕਰ ਦਿੱਤਾ ਜੀ, ਅਤੇ ਹੁਣ ਆਪ ਜੀ ਨੂੰ ਪਤਾ ਹੀ ਹੈ ਇਸ ਤੋਂ ਵੱਡੀ ਬੇਦਬੀ ਹੋਰ ਕੀ ਹੋਏਗੀ, ਚੱਲਦੇ ਹੋਏ ਅਖੰਡ ਪਾਠ ਨੂੰ ਭੰਗ ਕਰਨਾ, ਜਿਹਦੇ ਵੱਲੋਂ ਰੱਖਿਆ ਗਿਆ ਉਹ ਸੰਗਤ ਸਾਨੂੰ ਪੁੱਛਦੀ ਕਿ ਅਸੀਂ ਅਖੰਡ ਪਾਠ ਰਖਾਇਆ, ਸਾਡਾ ਭੋਗ ਕਿੱਥੇ ਪਿਆ ਜੀ, ਉਹ ਹੁਣ ਜਵਾਬ ਦੇ ਇਹ ਹੋਣਗੇ। ਜਿਹੜੀ ਬੇਦਬੀ ਦੀ ਗੱਲ ਕਰਦੇ ਹੋ, ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਹੋਈ ਹੈ, ਉਹ ਪੁਲਿਸ ਵੱਲੋਂ ਕੀਤੀ ਗਈ ਹੈ ਜਾਂ ਕਬਜ਼ਾਧਾਰੀ ਵੱਲੋਂ ਕੀਤੀ ਗਈ ਹੈ? ਪੁਲਿਸ ਦੀ ਸ਼ਹਿ ਅਤੇ ਕਬਜ਼ਾਧਾਰੀ ਵੱਲੋਂ ਕੀਤੀ ਗਈ ਹੈ ਜੀ, ਪੁਲਿਸ ਵੱਲੋਂ ਵੀ ਹੋਈ ਹੈ ਜੀ, ਜਦੋਂ ਜੋੜੇ ਲੈ ਕੇ ਤੁਸੀਂ ਪ੍ਰਕਰਮਾਂ ਦੇ ਵਿੱਚ ਜਾਂਦੇ ਜੀ, ਬੇਦਬੀ ਹੈ ਜੀ, ਇੱਕ ਉੱਥੋਂ ਦੇ ਸੇਵਾਦਾਰ ਨੂੰ, ਸੁੱਤੇ ਹੋਏ ਸੇਵਾਦਾਰ ਨੂੰ ਚੁੱਕ ਕੇ ਤੁਸੀਂ ਇੱਕ ਕ੍ਰਿਮੀਨਲ ਦੀ ਤਰ੍ਹਾਂ ਟ੍ਰੀਟ ਕਰਨਾ, ਇਹ ਬੇਦਬੀ ਹੈ ਜੀ, ਇਹ ਖਾਲਸਾ ਪੰਥ ਦੀਆਂ ਸਿੱਖ ਪੰਥ ਦੀਆਂ ਮਾਣ ਮਰਿਆਦਾ ਦੇ ਉਲਟ ਹੈ ਜੀ ਸਾਰਾ ਕੁਝ ਜੀ, ਮਨੁੱਖੀ ਤਸ਼ੱਦਦ, ਹਿਊਮਨ ਰਾਈਟਸ ਦੇ ਵੀ ਖਿਲਾਫ ਹੋਇਆ ਜੀ ਜੋ ਵੀ। ਇਹਦੇ ਵਾਸਤੇ ਅਸੀਂ ਬੇਨਤੀ ਕੀਤੀ ਹੈ ਜੀ CBI ਨੂੰ ਜੀ, ਨਿਰਪੱਖੇ ਦੀ ਜਾਂਚ ਕੀਤੀ ਜਾਵੇ, ਸਾਡੀ ਇਹੀ ਪਲੀ ਆ ਜੀ ਹਾਈਕੋਰਟ ਨੂੰ ਵੀ, ਮਾਨਯੋਗ ਹਾਈਕੋਰਟ ਨੂੰ ਇਹੀ ਦਰਖਾਸਤ ਦਿੱਤੀ ਹੈ ਜੀ, ਉਹਨਾਂ ਸਾਡਾ ਨੋਟਿਸ ਸਵੀਕਾਰ ਕਰ ਲਿਆ ਜੀ, ਇਹਦੀ CBI ਜਾਂਚ ਹੋਵੇ ਇਸ ਸਾਰੇ ਮਾਮਲੇ ਦੀ, ਕਿ ਇੰਨੀ ਵੱਡੀ ਪੁਲਿਸ ਫੋਰਸ ਲੈ ਕੇ ਕਿ ਇਹਨਾਂ ਨੂੰ ਕ੍ਰਿਮੀਨਲਸ ਨੂੰ, ਕਬਜ਼ਾਧਾਰੀਆਂ ਨੂੰ ਅੰਦਰ ਵਾੜਨ ਦਾ ਕੀ ਕਾਰਨ ਹੈ। ਪੰਜਾਬ ਤਾਂ ਅੱਗੇ ਹੀ ਜੀ ਕਈ ਤਰ੍ਹਾਂ ਦਾ ਸੰਤਾਪ ਸਹਿ ਚੁੱਕਿਆ ਜੀ, ਪਿਛਲੇ ਕੁਝ ਸਮੇਂ ਤੋਂ ਵੀ ਆਪਾਂ ਦੇਖਿਆ ਜੀ ਬੇਦਬੀਆਂ ਦਾ ਦੌਰ ਚੱਲਿਆ ਜੀ, ਕਿ ਗੁਰੂ ਮਹਾਰਾਜ ਦੀਆਂ ਬੇਦਬੀਆਂ ਥਾਂ ਥਾਂ 'ਤੇ ਹੋਈਆਂ ਨੇ, ਪਿਛਲੀਆਂ ਚੋਣਾਂ ਦੇ ਵਿੱਚ ਵੀ ਇਹ ਮੇਨ ਮੁੱਦਾ ਰਿਹਾ ਜੀ, ਅਤੇ ਸੋ ਇਹਦੀ ਇੱਕ ਜਾਂਚ ਮੰਗਦੇ ਹਾਂ ਜੀ, ਬਿਲਕੁਲ ਨਿਰਪੱਖ ਜਾਂਚ ਹੋਵੇ ਅਤੇ ਇਹਦਾ ਸਿੱਟਾ ਪਤਾ ਕੀਤਾ ਜਾਵੇ ਕਿ ਇਹ ਕੀ ਕਾਰਨ ਸੀਗਾ ਕਿ ਇੰਨੀ ਪੁਲਿਸ ਫੋਰਸ ਇਹ ਇੰਨੇ ਕ੍ਰਿਮੀਨਲਸ ਨੂੰ ਅੰਦਰ ਲੈ ਕੇ ਗੁਰਦੁਆਰਾ ਸਾਹਿਬ, ਇੱਕ ਜੋ ਇਤਿਹਾਸਿਕ ਮਹੱਤਤਾ ਵਾਲਾ ਸਥਾਨ ਹੈ ਇਲਾਕੇ ਦਾ, ਔਰ ਸਾਡਾ ਬਾਰਡਰ ਏਰੀਆ ਵਾ ਜਿੱਥੇ ਕਿ ਆਪਾਂ ਨੂੰ ਪਤਾ ਕਿ ਰੋਜ਼ ਦੀ ਰੋਜ਼ ਨਜਾਇਜ਼ ਹਥਿਆਰ ਬਾਰਡਰ ਤੋਂ ਆਉਂਦੇ ਨੇ, ਨਜਾਇਜ਼ ਗਤੀਵਿਧੀਆਂ ਇੱਥੇ ਬਹੁਤ ਹੁੰਦੀਆਂ ਨੇ, ਉਸ ਇੱਕ ਸਥਾਨ, ਧਾਰਮਿਕ ਕੇਂਦਰੀ ਸਥਾਨ ਦੇ ਉੱਤੇ ਆ ਕੇ ਪੁਲਿਸ ਨੇ ਇਹ ਕਿਉਂ ਕੀਤਾ, ਇਹਦੀ CBI ਜਾਂਚ ਹੋਵੇ ਜੀ, ਤਾਂ ਜੋ ਅਸਲੀ ਦੋਸ਼ੀ ਸਾਹਮਣੇ ਆ ਸਕਣ ਅਤੇ ਇਹਨਾਂ ਦਾ ਅਸਲੀ ਮਨਸੂਬੇ ਪਤਾ ਲੱਗ ਸਕਣ ਕਿ ਇਹਨਾਂ ਦਾ ਪਿੱਛੇ ਕਾਰਨ ਕੀ ਸੀ, ਇਹ ਦੇਸ਼ ਵਿਰੋਧੀ ਤਾਕਤਾਂ ਨੇ ਜਾਂ ਸਿੱਖ ਪੰਥ ਵਿਰੋਧੀ ਤਾਕਤਾਂ ਨੇ ਜਾਂ ਕੋਈ ਵੱਡੀ ਸਾਜ਼ਿਸ਼ ਸੀ ਇਹਦੇ ਪਿੱਛੇ, ਇਹਦੇ ਬਾਰੇ ਹੁਣ CBI ਜਾਂਚ ਕਰੇ, ਨਿਰਪੱਖ ਜਾਂਚ ਕਰੇ, ਅਸੀਂ ਬੇਨਤੀ ਕਰਦੇ ਹਾਂ। ਬਿਲਕੁਲ ਜੀ, ਪਰਿਵਾਰ ਕੋਲ ਕੌਣ ਨਹੀਂ ਜਾਣਾ ਚਾਹੇਗਾ, ਅਸੀਂ ਤਾਂ ਸੇਵਾ ਵੀ ਦੁਬਾਰਾ ਕਰਾਂਗੇ ਜੀ, ਬਾਬਾ ਜੀ ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਤਾਂ ਯੂਨੀਅਨ ਆਫ ਇੰਡੀਆ ਨੇ ਸਾਡਾ ਨੋਟਿਸ ਸਵੀਕਾਰ ਕਰ ਲਿਆ, ਹਾਈਕੋਰਟ ਦਾ ਨੋਟਿਸ ਸਵੀਕਾਰ ਕੀਤਾ ਹੈ ਕਿ ਇੱਥੇ ਕੋਈ ਵੀ ਪੈਰਾਮਿਲਟਰੀ ਫੋਰਸ ਲਾ ਕੇ ਇਹਨਾਂ ਨੂੰ, ਕ੍ਰਿਮੀਨਲਸ ਜਿਹੜੇ ਅੰਦਰ ਵੜੇ ਨੇ, ਕਬਜ਼ਾਧਾਰੀ ਅੰਦਰ ਵੜੇ ਨੇ, ਫਲੈਸ਼ ਆਊਟ ਕੀਤਾ ਜਾਵੇ ਅਤੇ ਸਾਨੂੰ ਅਸੀਂ ਫਿਰ ਦੁਬਾਰਾ ਜਾ ਕੇ ਉੱਥੇ ਆਪਣੀ ਸੇਵਾ ਕਰ ਸਕੀਏ, ਮੁੜ ਬਹਾਲੀ ਕਰ ਸਕੀਏ, ਮੁੜ ਸੰਗਤਾਂ ਦੀ ਸੇਵਾ ਕਰ ਸਕੀਏ, ਮਹਾਰਾਜ ਦੀ ਸੇਵਾ ਕਰ ਸਕੀਏ ਅਤੇ ਆਪਣੇ ਪਰਿਵਾਰ ਦੇ ਨਾਲ ਖੁਸ਼ੀ ਖੇੜੇ ਸਮੇਤ ਰਹਿ ਸਕੀਏ। ਇਹੀ ਅਸੀਂ ਬੇਨਤੀ ਕੀਤੀ ਜੀ ਕਿ ਨਿਰਪੱਖ ਜਾਂਚ ਕੀਤੀ ਜਾਵੇ, CBI ਜਾਂਚ ਕਰੇਗੀ ਕਿ ਇਹਦੇ ਪਿੱਛੇ ਕਾਰਨ ਕੀ ਸੀ, ਕੋਈ ਸਿਆਸੀ ਮਨਸੂਬਾ ਸੀ ਜਾਂ ਕੋਈ ਪੰਜਾਬ ਦੇ ਹਾਲਾਤ ਵਿਗਾੜਨ ਦਾ ਮਨਸੂਬਾ ਸੀਗਾ ਜਾਂ ਕੋਈ, ਆਪਾਂ ਤਾਂ ਪਤਾ ਹੀ ਰੋਜ਼ ਦੀਆਂ ਖਬਰਾਂ ਦੇ ਵਿੱਚ ਆਉਂਦਾ ਹੈ ਜੀ ਕਿ ਪੰਜਾਬ ਦੇ ਹਾਲਾਤ ਵਿਗਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਧਰਮ ਵਿਰੋਧੀ ਤਾਕਤਾਂ ਵੱਲੋਂ ਵੀ ਅਤੇ ਦੇਸ਼ ਵਿਰੋਧੀ ਤਾਕਤਾਂ ਵੱਲੋਂ ਵੀ, ਇਹ ਕੋਈ ਬਹੁਤ ਵੱਡੀ ਸਾਜ਼ਿਸ਼ ਇਹਦੇ ਪਿੱਛੇ ਹੋ ਸਕਦੀ ਹੈ ਜੀ। ਪਰ ਦੂਜੇ ਪਾਸੇ ਬਾਬਾ ਪ੍ਰੇਮ ਸਿੰਘ ਵੱਲੋਂ ਆਪਣੇ 'ਤੇ ਲੱਗੇ ਇਲਜ਼ਾਮਾਂ ਨੂੰ ਗਲਤ ਦੱਸਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸੰਗਤਾਂ ਦੀ ਜਾਣਕਾਰੀ ਵਾਸਤੇ ਬੇਨਤੀ ਹੈ ਕਿ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸਵਾਮੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦੇ ਪਾਤਰ ਸੂਰਬੀਰ ਬਹਾਦਰ ਯੋਧੇ, ਮਹਾਨ ਪਰਉਪਕਾਰੀ ਵਿਧੀ ਚੰਦ ਸ਼ੀਨਾ ਗੁਰੂ ਕਾ ਸੀਨਾ, ਧੰਨ ਧੰਨ ਬ੍ਰਹਮ ਗਿਆਨੀ ਬਹਾਦਰ ਬਾਬਾ ਵਿਧੀ ਚੰਦ ਸਾਹਿਬ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਭੱਠ ਸਾਹਿਬ ਜੀ, ਜੋ ਪਾਵਨ ਪਵਿੱਤਰ ਸਥਾਨ ਬਾਬਾ ਵਿਧੀ ਚੰਦ ਸਾਹਿਬ ਜੀ ਦੇ 10ਵੇਂ ਜਾਨਸ਼ੀਨ ਮਹਾਂਪੁਰਖ ਸੱਚਖੰਡ ਵਾਸੀ
ਇਹ ਪਾਵਨ ਪਵਿੱਤਰ ਅਸਥਾਨ ਪ੍ਰਗਟ ਕਰਕੇ ਇਸ ਪਾਵਨ ਅਸਥਾਨ ਦੀ ਸੇਵਾ ਆਰੰਭ ਕਰਵਾਈ ਤੇ ਪਾਵਨ ਗੁਰਦੁਆਰਾ ਸਾਹਿਬ ਜੀ ਦੀ ਇਮਾਰਤ ਦਾ ਨਿਰਮਾਣ ਬਾਬਾ ਵਿਧੀ ਚੰਦ ਸਾਹਿਬ ਜੀ ਦੇ 11ਵੇਂ ਜਾਨਸ਼ੀਨ ਮਹਾਂਪੁਰਖ ਸੱਚਖੰਡ ਵਾਸੀ ਬ੍ਰਹਮ ਗਿਆਨੀ ਨਿਰਮਲ ਆਤਮਾ ਧੰਨ ਧੰਨ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਮਹਾਂਪੁਰਖਾਂ ਨੇ ਕਰਵਾਇਆ। ਸਨਮਾਨਯੋਗ ਸੰਗਤ ਜੀ, ਜਿਵੇਂ ਸਤਿਗੁਰਾਂ ਦੇ ਸਮੇਂ ਤੋਂ ਲੈ ਕੇ ਬਾਬਾ ਵਿਧੀ ਚੰਦ ਸਾਹਿਬ ਜੀ ਦੇ ਸਪੁੱਤਰ ਬਾਬਾ ਲਾਲ ਚੰਦ ਜੀ ਨੂੰ ਸਤਿਗੁਰਾਂ ਨੇ ਬਖਸ਼ਿਸ਼ਾਂ ਦੇ ਕੇ ਸੁਰ ਸਿੰਘ ਨਗਰ ਦੇ ਵਿਚ ਭੇਜਿਆ, ਉਹ ਸਤਿਗੁਰਾਂ ਦੀਆਂ ਬਖਸ਼ਿਸ਼ ਕੀਤੀਆਂ ਹੋਈਆਂ ਬਖਸ਼ਿਸ਼ਾਂ ਨੂੰ ਲੈ ਕੇ ਅੱਜ ਤੱਕ ਬਾਬਾ ਵਿਧੀ ਚੰਦ ਸਾਹਿਬ ਜੀ ਦੇ ਗੱਦੀ ਨਸ਼ੀਨ ਮਹਾਂਪੁਰਖ ਗੁਰੂ ਕੀਆਂ ਸੰਗਤਾਂ ਦੇ ਵਿਚ ਵਿਚਰ ਕੇ ਗੁਰੂ ਕੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਨਿਭਾ ਰਹੇ ਨੇ। ਜਿਵੇਂ ਵੱਡੇ ਮਹਾਂਪੁਰਖਾਂ ਵੱਲੋਂ ਗੁਰੂ ਕੇ ਦਲ ਪੰਥ ਅਤੇ ਜਥੇਬੰਦੀ ਦੇ ਸਾਰੇ ਛਾਉਣੀਆਂ ਪੜਾਵਾਂ ਦੀ ਸੇਵਾ ਮਹਾਂਪੁਰਖਾਂ ਵੱਲੋਂ ਨਿਭਾਈ ਜਾ ਰਹੀ ਹੈ, ਉਸੇ ਤਰ੍ਹਾਂ ਗੁਰਦੁਆਰਾ ਸ੍ਰੀ ਭੱਟ ਸਾਹਿਬ ਜੀ ਦੀ ਪਾਵਨ ਪਵਿੱਤਰ ਸੇਵਾ, ਜੋ ਬਾਬਾ ਜੀ ਦੇ ਆਗਿਆ ਤੋਂ ਬਾਹਰ ਰਹਿਣ ਵਾਲੇ ਜਿਹੜੇ ਲੋਕ ਨੇ, ਜੋ ਬਾਬਾ ਜੀ ਦੀ ਆਗਿਆ ਤੋਂ ਬਾਹਰ ਸਨ, ਉਹਨਾਂ ਨੂੰ ਇਹ ਸੇਵਾ ਦੀ ਡਿਊਟੀ ਤੋਂ ਪਾਸੇ ਕਰਕੇ ਮਹਾਂਪੁਰਖਾਂ ਨੇ ਉਹਨਾਂ ਨੂੰ ਡਿਊਟੀ ਤੋਂ ਪਾਸੇ ਕੀਤਾ। ਜਿਹੜੇ ਕਹਿੰਦੇ ਨੇ ਕਿ ਗੁਰਦੁਆਰਾ ਭੱਟ ਸਾਹਿਬ ਤੇ ਕਬਜ਼ਾ ਕਰ ਲਿਆ, ਸਨਮਾਨਯੋਗ ਸੰਗਤ ਜੀ, ਕਬਜ਼ਾ ਕੋਈ ਕਿਸੇ ਨੇ ਨਹੀਂ ਕੀਤਾ, ਇਹ ਜਥੇਬੰਦੀ ਦਾ ਪੜਾਅ ਹੈ, ਜਥੇਬੰਦੀ ਦਾ ਆਪਦਾ ਪਹਿਰਾ ਹੈ, ਕਿਸੇ ਨੂੰ ਕੋਈ ਪਾਸੇ ਨਹੀਂ ਕੀਤਾ। ਜਿਹੜੇ ਗੁਰੂ ਕੀ ਮਰਿਆਦਾ ਤੋਂ ਪਾਸੇ ਰਹਿਣ ਵਾਲੇ ਤੇ ਮਹਾਂਪੁਰਖਾਂ ਦੀ ਆਗਿਆ ਤੋਂ ਪਾਸੇ ਬਾਹਰ ਚੱਲਣ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਸੇਵਾ ਦੀ ਡਿਊਟੀ ਤੋਂ ਪਾਸੇ ਕੀਤਾ ਹੈ। ਇਹ ਸੰਪਰਦਾਇ ਦਲ ਬਾਬਾ ਵਿਧੀ ਚੰਦ ਸਾਹਿਬ ਜੀ ਦੇ ਪੜਾ ਅਸਥਾਨ ਹਨ ਤੇ ਅੱਜ ਬਾਬਾ ਵਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਮਹਾਂਪੁਰਖ ਅੱਜ ਜਥੇਬੰਦੀ ਦੇ ਮੁਖੀ ਵਜੋਂ ਸੇਵਾ ਨਿਭਾ ਰਹੇ ਨੇ ਤੇ ਗੁਰੂ ਕੀਆਂ ਸੰਗਤਾਂ ਦੇ ਵਿਚ ਵਿਚਰ ਕੇ ਗੁਰੂ ਕੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਸੇਵਾ ਮਹਾਂਪੁਰਖ ਨਿਭਾ ਰਹੇ ਨੇ। ਜੋ ਡਿਊਟੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਂਪੁਰਖਾਂ ਦੀ ਲਾਈ ਹੈ ਤੇ ਆਪ ਸਾਰੀਆਂ ਸੰਗਤਾਂ ਦੀ ਜਾਣਕਾਰੀ ਵਾਸਤੇ ਇਹ ਬੇਨਤੀ ਹੈ ਕਿ ਸਨਮਾਨਯੋਗ ਸੰਗਤ ਜੀ, ਗੁਰਦੁਆਰਾ ਭੱਟ ਸਾਹਿਬ ਜੀ ਦਾ ਪ੍ਰਬੰਧ ਸੰਪਰਦਾਇ ਦਲ ਬਾਬਾ ਵਿਧੀ ਚੰਦ ਸਾਹਿਬ ਜੀ, ਮੌਜੂਦਾ ਮੁਖੀ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਦਾ ਹੈ। ਜਿਵੇਂ ਵੱਡੇ ਮਹਾਂਪੁਰਖਾਂ ਦੀ ਤਰ੍ਹਾਂ ਮਹਾਂਪੁਰਖ ਸੇਵਾਵਾਂ ਨਿਭਾ ਰਹੇ ਨੇ ਤੇ ਜਿਹੜੇ ਲੋਕ ਇਸ ਗੱਲ ਨੂੰ ਸੰਗਤਾਂ ਦੇ ਵਿਚ ਗੁਮਰਾਹ ਕਰ ਰਹੇ ਨੇ ਗੁਰੂ ਕੀਆਂ ਸੰਗਤਾਂ ਨੂੰ ਕਿ ਗੁਰਦੁਆਰਾ ਭੱਟ ਸਾਹਿਬ ਵਿਖੇ ਕਬਜ਼ਾ ਕੀਤਾ ਗਿਆ ਹੈ, ਸਨਮਾਨਯੋਗ ਸੰਗਤ ਜੀ, ਇਹ ਗੁਰੂ ਕੇ ਪਾਵਨ ਅਸਥਾਨਾਂ ਦੀ ਸੇਵਾ ਜੋ ਗੁਰੂ ਸਾਹਿਬ ਜੀ ਨੇ ਮਰਿਆਦਾ ਬਖਸ਼ੀ ਹੈ, ਉਹ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਮਰਿਆਦਾ ਦੇ ਅਨੁਸਾਰ ਮਹਾਂਪੁਰਖ ਗੁਰੂ ਕੀਆਂ ਸੰਗਤਾਂ ਦੇ ਵਿਚ ਵਿਚਰ ਕੇ ਗੁਰੂ ਪੰਥ ਖਾਲਸੇ ਦੇ ਸਾਹਿਤ ਸੇਵਾ ਨਿਭਾ ਰਹੇ ਨੇ। ਸਾਰੀਆਂ ਸੰਗਤਾਂ ਸੁਚੇਤ ਰਹਿਣ ਕਿ ਇਹ ਪਾਵਨ ਪਵਿੱਤਰ ਅਸਥਾਨ ਜਥੇਬੰਦੀ ਦਾ ਅਸਥਾਨ ਹੈ ਤੇ ਜਥੇਬੰਦੀ ਦੀ ਸੇਵਾ ਮਹਾਂਪੁਰਖਾਂ ਨੇ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਖ ਨਿਭਾ ਰਹੇ ਨੇ। ਸਾਰੀਆਂ ਸੰਗਤਾਂ ਸੁਚੇਤ ਰਹਿਣ ਤੇ ਜਿਹੜੇ ਇੱਥੇ ਅੰਦਰ ਕਮਰੇ ਦੇ ਵਿਚ ਬੰਦ ਹੋ ਕੇ ਬੈਠੇ ਨੇ, ਜਿਨ੍ਹਾਂ ਨੇ ਅੰਦਰੋਂ ਕੁੰਡੇ ਲਾਏ ਹੋਏ ਨੇ, ਪ੍ਰਸ਼ਾਸਨ ਵੀ ਉਹਨਾਂ ਦੇ ਬੂਹੇ ਅੱਗੇ ਬੈਠਾ ਤੇ ਸਾਰਾ ਜਲ ਪਾਣੀ ਗੱਫਾ ਪ੍ਰਸ਼ਾਦਾ ਜਿਉਂ ਦੀ ਤਿਉਂ ਉਹਨਾਂ ਨੂੰ ਪ੍ਰਸ਼ਾਸਨ ਪਹੁੰਚਾ ਰਿਹਾ ਹੈ ਤੇ ਉਹ ਕਹਿੰਦੇ ਨੇ ਕਿ ਸਾਨੂੰ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਬੰਦੀ ਬਣਾ ਕੇ ਰੱਖਿਆ ਹੈ ਗੁਰੂ ਕੇ ਪਿਆਰਿਓ, ਕੋਈ ਕਿਸੇ ਨੂੰ ਬੰਦੀ ਨਹੀਂ ਬਣਾਇਆ। ਅਸੀਂ ਪ੍ਰਸ਼ਾਸਨ ਨੂੰ ਵੀ, ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਕਿਸੇ ਤਰ੍ਹਾਂ ਕਰਕੇ ਕਿਸੇ ਨੂੰ ਬੰਦੀ ਨਹੀਂ ਬਣਾਇਆ, ਉਹਨਾਂ ਨੂੰ ਬਿਲਕੁਲ ਖੁੱਲੀ ਛੁੱਟੀ ਹੈ, ਜਦੋਂ ਜੀ ਕਰੇ ਉਦੋਂ ਉਹ ਨਿਕਲ ਕੇ ਜਾ ਸਕਦੇ ਨੇ, ਬਾਹਰ ਹੋ ਸਕਦੇ ਨੇ, ਕਿਉਂਕਿ ਇਹ ਜਥੇਬੰਦੀ ਦਾ ਪ੍ਰਬੰਧ ਹੈ ਤੇ ਜਥੇਬੰਦੀ ਪ੍ਰਬੰਧ ਨੂੰ ਸਾਂਭ ਰਹੀ ਹੈ, ਉਹਨਾਂ ਦਾ ਇੱਥੇ ਕੋਈ ਲੈਣ ਦੇਣ ਨਹੀਂ। ਉਹਨਾਂ ਨੂੰ ਬੇਨਤੀ ਹੈ ਕਿ ਉਹ ਬਾਹਰ ਜਾਣ ਦੀ ਕਿਰਪਾਲਤਾ ਕਰਨ, ਉਹਨਾਂ ਨੂੰ ਕਿਸੇ ਤਰ੍ਹਾਂ ਕਰਕੇ ਕੋਈ ਰੋਕ ਟੋਕ ਨਹੀਂ ਹੈ, ਕਿਰਪਾ ਕਰਕੇ ਸੰਗਤਾਂ ਸੁਚੇਤ ਰਹਿਣ ਜੀ। ਉਧਰ ਇਸ ਮਾਮਲੇ 'ਚ ਪੰਜਾਬ ਹਰਿਆਣਾ ਹਾਈਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਅਤੇ ਮਾਮਲੇ 'ਚ ਦਖਲ ਦੇਣ ਦੀ ਮੰਗ ਕੀਤੀ। ਤਰਨ ਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ,
जमीन जायदाद के हर मसले ते करांगे चर्चा। देखना ना भुलना साडा खास प्रोग्राम नायब तहसीलदार.com कानून जायदाद का।